इस प्रोग्राम के हर बार असी एक नवी समस्या की गल करते हैं तो पंजाब के लोग की कहेंगे ने जाणू करवाने तो अज असी गलबात करांगे किसी समस्या की तो वैसे वो गलबात नहीं है पर जिहड़ी गल है वो कितने ना कितने समस्यावां दे नाल ही जुड़ी हुई है तो वो सियासत की गल करते हैं आम आदमी पार्टी तो कांग्रेस के गठजोड़ की गल करते जिन्हों लैके एक बार फिर तो चर्चावान का बाजार गर्म हो गया क्या सराइयां लगाइया जा लग गई ने कि आम आदमी पार्टी का तो कांग्रेस का गठजोड़ होगा तो जेकर होगा तो यह फिर ये नतीजे जोड़े वो की निकलेंगे क्योंकि जेकर पंजाब की गल की जाए तो पंजाब के मुख्यमंत्री कैप्टन अमरिंदर सिंह ने हाल ही स्पष्ट किया है कि हाईकमान नैशनल लैवल से जोड़ा फैसला है वह लवेगी सानू मंजूर होगा पर पंजाब जोड़ा आम आदमी पार्टी के नाल गठजोड़ है वो असी नहीं करन दे मूड दे विच है जेकर गल करी जाए आम आदमी पार्टी की तो विरोधी धिर के नेता सुखपाल खहरा ने ना तो नहीं की गोलमोल जवाब दे गए ने पार्टी के उपर गल सिट दी है कि पार्टी के लीडर के नाल विचार चर्चा की जाएगी तो उस तो बाद जिवें पार्टी कहेगी यानी कि जेकर हाँ कहेगी तो करन नू भी तैयार ने जेकर ना कहेगी इस सब दे विचाले एच एस फूलका ने एक गल साफ कर दी है दोबारा तो कि जेकर यह गठजोड़ होंदा है तो उन्हां दा अस्तीफा तो जरा पक्का है पंजाब के लोग की कहते हैं इस सियासत के बारे इस गठजोड़ के बारे इन्हों गलबात करांगे सत श्रीकाल जी सत श्रीकाल जी की नाम है मेरा तजिंदर सिंह जी तजिंदर सिंह जी की लगता है कि आम आदमी पार्टी तो कांग्रेस का गठजोड़ होगा नहीं मुश्किल है जी अगर होगा भी तो कंटिन्यू नहीं होगा लॉन्ग लास्टिंग नहीं होगा ये टेंपरेरी फेज होगा क्योंकि इन दोनों विचारधारा बिल्कुल डिफरेंट हैगी तो मैं नहीं लगता कि अगर किसी तरीके जोड़ तोड़ करके हो भी गया तो लॉन्ग लॉस करेगा एक असं कह सकते कि समझौता जिन्हों कह सकते इसे अनप्रिपेयर्ड एग्रीमेंट होएगा ना वापस से बस जो अभी गल करते हैं केजरीवाल दे ते राहुल गांधी दे संबंधा दे विच बेशक इन्नी खटास ना होवे पर जदों पंजाब दी गल आउंदी ते एक दूजे ते कट्टर दुश्मन बने होए आ क्योंकि पंजाब च भी आम आदमी पार्टी का कोई अच्छा रोल नहीं रहा है क्योंकि इन्हां दे कोई रिस्पोंस पब्लिक तों अच्छा रिस्पोंस नहीं मिलिया है इस करके मैनूं नहीं लगता कि ये कोई इन्हां दी बहुत अच्छी आपस च एग्रीमेंट होएगा क्योंकि अजकल जेकर असीं गल कीती जावे ते झाड़ू का तीला तीला खिलरना शुरू बिल्कुल वेरी ट्रू आई डू क्योंकि उन्होंने भी कोई ना पर्टिकुलर एम नहीं है जिस तरह की वो गल करते हैं उससे इंप्लीमेंटेशन नहीं है खाली वो क्रिटिसाइज ही करते हैं मतलब अपोजिट पार्टी नू दैट्स ऑल क्योंकि मिस्टर खेरा नू मैं देखा कि वो हर मुद्दे पर बोलते हैं लेकिन वो कोई वजन नहीं होता है क्योंकि कई बार तो बेसलैस गल्ला भी कर जाते हैं जिंदा कोई वजूद नहीं है तुम बेसिक गलों की गल करो जो पंजाब की प्रॉब्लम्स है उन्होंने कोई नहीं टच करता है चाहे वो प्रेजेंट गवर्नमेंट भी वो भी सिंसियर नहीं हैगी जिदा हूँ अच्छा नशे का चल रहा है वो एक दूसरे उपर आक्षेप कर रहे हैं कि उन्हें प्रॉब्लम सी प्रॉब्लम सी एक्चुअल इजलास चल रहा है संसद उत्थे भी कोई मुद्दा नहीं चक्या जा रहा हंगामा होंदा है हंगामा होंदा बस उसनों टाइम पास करके अपने साइड क्योंकि एक दूसरे पर ब्लेम गेम है मेरी ये फीलिंग है कि गठजोड़ होना मुश्किल है मुश्किल है जी मेरे सामने तो मुश्किल है सो बिल्कुल जी जिहड़ा इन्होंने सही गल कही कि विरोधियों के उपर वार करन दा निशाने साधन दा जिहड़ा अजकल ज़्यादा जिहड़ा काम चल रहा है असली मुद्दों वल कोई भी ध्यान नहीं दे रहा लोगों के मुद्दों वल ना तो सत्ताधारी पार्टी जिहड़ी ध्यान दे रही है तो ना विरोधी धिरां ध्यान दे रही ने चाहे वह संसद का इजलास तो लैके जिहड़ा ग्राउंड रियालिटी जेकर गल कर लिए दिल्ली तो लैके पंजाब तक यही हाल है की नाम है जी प्रवीण वालिया प्रवीण जी बीजेपी नूं हराउण दे लई इक मंच ते इकट्ठे हो रहे ने सारे विरोधी तो वो ही बाकी पार्टियां असी लगा लीए तो उन्होंने आम आदमी पार्टी का नाम भी आ रहा है जिक्र आ रहा है सो की लगता है कि राहुल गांधी केजरीवाल का हाथ फड़नगे ये जो कांग्रेस का पंजा है वो नाल झाड़ू दे चलेगा अगर ये फड़ते हैं तो मैनुपुलेशन ऑफ वर्क हो सकता है अदरवाइज कोई विचारधारा का मेल बिल्कुल नहीं है अच्छा कांग्रेस जिथे तक असी कहीए जो भी है जो भी वो इस वेले स्थिति है लेकिन एक विचारधारा वाली पार्टी हैगी एक असूल हैगा सो फार आम आदमी नूं तुसी देखदे हो वो बिना असूल दी पार्टी है वो मैनिपुलेशन ऑफ वर्क ते डिपेंड करती है और अपने कंफर्ट वास्ते कम करती है और आज कुछ कहंदे कल कुछ कहंदे और अगर हुंदा है अनफॉर्चुनेट है बेमेल है एमें बिल्कुल जी तुसी कहा कि जेकर हुंदा है तो ये एक समझौता हो सकता है जित दे लई वो समझौता कर सकते हैं यानी कि गल तो फिर उही आ गई कि सियासत ने अपना फायदा देखने दे लई लोगों नूं एक बार फिर तो पछाड़ दे बिल्कुल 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 100% तुसी ठीक किया ये लोगों नूं नहीं देखते अपना मैनिपुलेशन ऑफ वर्क देखते हैं और अपनी सुविधा वास्ते राजनीति की जाती है अपने मतलब दे लई ये विरोधियों नूं भी अपने दुश्मनों भी दोस्त बना बिल्कुल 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 बुरा भला कह के सत्ता दे विच आए बिल्कुल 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 शुक्रिया नौजवानों की राय लेना भी बहुत जरूरी हो जाता है क्योंकि नौजवान पीढ़ी जी है वो कुछ अलग सोचती है उन्होंने को नाम है जी हरप्रीत जी हरप्रीत जी दोनों पार्टियां तो जाणू होवोगे एक बड़ी पुरानी पार्टी है कांग्रेस जिहड़ी बहुत पुश्तैनी रवायती पार्टी चलती आ रही है एक आम आदमी पार्टी है जिन्हों बहुता ज़्यादा समा तो नहीं होया पर जिहड़े चर्चा जिहड़ी है बहुत जल्दी आ गई है चाहे विवाद बहुत ज़्यादा नाल जुड़ गए हो की लगता है गठजोड़ होगा तो जेकर हुंदा है तो इहदा फायदा किन्नू होगा गठजोड़ होना तो मुश्किल ही है मैडम एक
ਨੌਜਵਾਨ ਹੋਣ ਦੇ ਨਾਤੇ ਕੀ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦਾ ਵਜੂਦ ਪੰਜਾਬ ਦੇ ਵਿੱਚ ਕਿੰਨਾ ਕੁ ਹਜੇ ਜ਼ਿੰਦਾ ਹੈ? ਆਮ ਆਦਮੀ ਪਾਰਟੀ ਦਾ ਵਜੂਦ ਤਾਂ ਖਤਮ ਹੀ ਹੋਇਆ ਪਿਆ ਮੈਮ, ਹੈ ਨਹੀਂ ਕੋਈ ਉਹਨਾਂ ਪੰਜਾਬ 'ਚ ਤਾਂ ਕੋਈ, ਬਸ ਇਕੱਲਾ ਭਗਵੰਤ ਮਾਨ ਹੀ ਆ ਜਿਹਨੂੰ ਵੋਟ ਪੈਂਦੀ ਆ, ਬਾਕੀ ਤਾਂ ਕੋਈ ਹੈ ਨਹੀਂ ਇੰਨਾ ਕੋਈ ਜ਼ਿਆਦਾ ਕੋਈ। ਭਗਵੰਤ ਮਾਨ ਜੀ ਨੇ ਜਿਹੜੇ ਉੱਥੇ ਪਾਰਲੀਮੈਂਟ ਦੇ ਵਿੱਚ ਵੀ ਜਿਹੜੇ ਲੋਕ ਸਭਾ ਦੇ ਵਿੱਚ ਵੀ ਜਿਹੜੇ ਮੁੱਦੇ ਨੇ ਪੰਜਾਬ ਦੇ ਚੁੱਕ ਰਹੇ ਨੇ, ਹਾਲਾਂਕਿ ਜਿਹੜੀ ਬੇਸ਼ੱਕ ਆ ਸੁਣਵਾਈ ਉੱਥੇ ਵੀ ਜਿਹੜੀ ਨਹੀਂ ਹੋ ਰਹੀ, ਪਰ ਮੁੱਦੇ ਜਿਹੜੇ ਪੰਜਾਬ ਦੇ ਉੱਥੇ ਜ਼ਰੂਰ ਚੁੱਕੇ ਜਾ ਰਹੇ ਨੇ। ਕੀ ਨਾਮ ਹੈ ਜੀ? ਮੇਰਾ ਨਾਮ ਜੀ ਸੁਰਿੰਦਰ ਸਿੰਘ ਕਿਸ਼ਨਪੁਰਾ। ਸੁਰਿੰਦਰ ਸਿੰਘ ਜੀ, ਸਿਆਸਤ ਜਿਹੜੀ ਹੈ ਇਸ ਵੇਲੇ ਇੱਕ ਵਾਰ ਫਿਰ ਤੋਂ ਹਰ ਪਾਸੇ ਸਿਆਸਤ ਦੀ ਚਰਚਾ ਹੋ ਰਹੀ ਹੈ, ਕਿਉਂਕਿ 2019 ਦੀਆਂ ਚੋਣਾਂ ਸਿਰ 'ਤੇ ਨੇ। ਬੀਜੇਪੀ ਜਿੱਥੇ ਸੰਪਰਕ ਫੋਰ ਸਮਰਥਨ ਦੀ ਮੁਹਿੰਮ ਚਲਾ ਰਹੀ ਹੈ ਰੁੱਸਿਆਂ ਨੂੰ ਮਨਾਉਣ ਦੇ ਵਿੱਚ, ਅਤੇ ਉੱਥੇ ਹੀ ਹੁਣ ਕਿਆਸ ਰਹੀਆਂ ਨੇ ਕਿ ਜਿਹੜੇ ਗੱਠਜੋੜ ਵਾਸਤੇ ਵਿਰੋਧੀ ਪਾਰਟੀਆਂ ਇਕੱਠੇ ਹੋ ਰਹੀਆਂ ਨੇ ਇੱਕੋ ਮੰਚ 'ਤੇ। ਕੀ ਲੱਗਦਾ ਹੈ, ਨੈਸ਼ਨਲ ਲੈਵਲ ਦੀ ਗੱਲ ਕਰੀਏ ਆਪਾਂ, ਕੀ ਲੱਗਦਾ ਕਿ ਕੇਜਰੀਵਾਲ ਕਾਂਗਰਸ ਦਾ ਹੱਥ ਥਾਮਣਗੇ? ਕੋਈ ਇੱਦਾਂ ਦੀ ਗੱਲ ਲੱਗਦੀ ਨਹੀਂ ਹੈਗੀ ਕਿ ਕਾਂਗਰਸ ਦਾ ਅਤੇ ਕੇਜਰੀਵਾਲ ਦਾ ਗੱਠਜੋੜ ਹੋ ਜਾਏਗਾ। ਜੇ ਹੋ ਵੀ ਗਿਆ ਤਾਂ ਵੀ ਕਾਂਗਰਸ ਹੀ, ਜੇ ਕਾਂਗਰਸ ਦੀਆਂ 100 ਤੋਂ ਵੱਧ MP ਦੀਆਂ ਸੀਟਾਂ ਆ ਜਾਣੀਆਂ ਤਾਂ ਸਰਕਾਰ ਹਿੰਦੁਸਤਾਨ 'ਚ ਉਹਨਾਂ ਦੀ ਬਣ ਜਾਣੀ ਹੈ। ਇਹ ਆਉਣ ਵਾਲੇ ਸਮੇਂ 'ਚ ਪੱਕਾ, ਕਿਉਂਕਿ ਪੰਜਾਬ 'ਚ ਘੱਟੋ ਘੱਟ 10 ਸੀਟਾਂ ਕਾਂਗਰਸ ਨੇ ਜਿੱਤ ਜਾਣਾ MP ਦੀਆਂ, ਕਿਉਂਕਿ ਮੈਨੂੰ, ਮੈਂ ਬੜੀ ਦੇਰ ਤੋਂ ਸਿੱਖ ਮੈਂਬਰ ਹਾਂ, ਅਕਾਲੀ ਦਲ ਦੇ ਵਿੱਚ ਵੀ ਰਿਹਾ ਅਤੇ ਮੈਨੂੰ ਬਹੁਤ ਗੱਲਾਂ ਦਾ ਪਤਾ ਆ, ਅਤੇ ਇਸ ਕਾਰਨ ਵੀ ਹੈਗੀਆਂ ਗੱਲਾਂ ਕਿ ਸਿੱਖ ਇਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੂੰ ਵੋਟਾਂ ਪਾਉਣ ਨੂੰ ਕਾਫੀ ਤਿਆਰ ਹੈ, ਕਿਉਂਕਿ ਆਪਾਂ ਨਕੋਦਰ ਦੀ ਇਲੈਕਸ਼ਨ ਹੁਣੇ ਦੇਖ ਲਈ ਹੈ। ਕਿਉਂ? ਇਹੀ ਕਾਰਨ ਹੈ ਕਿ 10 ਸਾਲਾਂ ਬਾਅਦ ਕਾਂਗਰਸ ਜਿਹੜੀ ਮੈਜੋਰਿਟੀ ਦੇ ਨਾਲ ਪੰਜਾਬ 'ਚ ਆਈ, ਮੈਜੋਰਿਟੀ ਨਾਲ ਇਸੇ ਕਰਕੇ ਆ ਰਹੀ ਹੈ। ਉਹਦੇ ਬਹੁਤ ਸਿੱਖ ਮੁੱਦੇ ਨੇ, ਹੁਣ ਥੋੜ੍ਹੇ ਜਿਹੇ ਜਿਹੜੇ ਜੇਲ੍ਹਾਂ ਦੇ ਮੁੱਦੇ, ਜਿਹੜੇ ਕਾਫੀ ਦੇਰ ਦੇ ਬੰਦੇ ਜੇਲ੍ਹਾਂ 'ਚ ਬੰਦ ਸੀ ਉਹਨਾਂ ਨੂੰ ਛੱਡਣ ਦੀ ਗੱਲ ਵੀ ਚੱਲੀ ਹੈ, ਅਤੇ ਅਮਰਿੰਦਰ ਸਿੰਘ ਦਾ ਇਸ ਗੱਲ 'ਤੇ ਸਮਰਥਨ ਵੀ ਲੋਕਾਂ ਨੇ ਕਾਫੀ ਜ਼ਿਆਦਾ ਕੀਤਾ। ਜਿਹੜੇ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਨਾਲ ਕੈਪਟਨ ਨੇ ਤਾਂ ਸਾਫ਼ ਕਰ ਦਿੱਤਾ ਕਿ ਅਸੀਂ ਪੰਜਾਬ ਦੇ ਵਿੱਚ ਇਹਨਾਂ ਦੇ ਨਾਲ ਗੱਠਜੋੜ ਨਹੀਂ ਕਰਾਂਗੇ, ਕੀ ਲੱਗਦਾ ਹੈ ਕਿ ਹਾਈਕਮਾਨ ਜੇਕਰ ਹੁਕਮ ਦੇ ਦਿੰਦੀ ਹੈ ਤਾਂ ਫਿਰ ਹੋਵੇਗਾ ਇਹ ਗੱਠਜੋੜ? ਇਹੋ ਜਿਹੀ ਗੱਲ ਲੱਗਦੀ ਨਹੀਂ ਹੈਗੀ, ਕਿਉਂਕਿ ਅਮਰਿੰਦਰ ਫੈਸਲੇ ਲੈਣ ਲਈ ਸਮਰੱਥ ਹੈ, ਇੱਕ ਮਹਾਰਾਜਾ, ਅਤੇ ਰਾਜਾ ਫੈਸਲੇ ਆਪ ਲੈ ਸਕਦਾ, ਅਤੇ ਰਾਜਾ ਜੋ ਫੈਸਲੇ ਲਏਗਾ ਉਹਨੇ ਪਾਣੀਆਂ ਦਾ ਮੁੱਦਾ ਵੀ 2005 ਦੀ ਸਰਕਾਰ ਵਿੱਚ ਕਾਫੀ ਨੇੜੇ ਹੱਲ ਕਰ ਦਿੱਤਾ ਸੀ, ਇਸ ਕਰਕੇ ਮੇਰਾ ਨਹੀਂ ਖਿਆਲ ਹੈਗਾ ਕਿ ਉਹ ਸਮਝੌਤਾ ਕਰ ਲਏਗਾ, ਪਰ ਪੰਜਾਬ 'ਚ ਨਹੀਂ ਇਹੋ ਜਿਹਾ ਲੱਗਦਾ। ਤੁਹਾਨੂੰ ਕੀ ਲੱਗਦਾ, ਇਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਹੋ ਸਕਦਾ ਪਰ ਪੰਜਾਬ ਦੇ ਵਿੱਚ ਨਹੀਂ ਹੋਣ ਦੇ ਆਸਾਰ ਹੈਗੇ, ਕੀ ਲੱਗਦਾ ਕਿ ਜੇਕਰ ਦਿੱਲੀ ਦੇ ਵਿੱਚ ਸਮਝੌਤਾ ਹੁੰਦਾ ਉਹੀ ਕੇਜਰੀਵਾਲ ਹੈ ਜਿਹੜੇ ਹਰ ਮੰਚ ਤੋਂ ਕਾਂਗਰਸ ਨੂੰ ਕੋਸਦੇ ਨੇ ਅਤੇ ਹਰ ਮੰਚ ਤੋਂ ਜਿਹੜਾ ਹੈ ਉਹਨਾਂ ਨੇ ਵਾਰ ਕੀਤੇ ਕਾਂਗਰਸ ਦੇ ਉੱਪਰ, ਤਾਂ ਕੀ ਲੱਗਦਾ ਕਿ ਜਦੋਂ ਇਹ ਗੱਠਜੋੜ ਹੋਵੇਗਾ ਇਹਨੂੰ ਕੀ ਨਾਮ ਦਿੱਤਾ ਜਾਣਾ ਚਾਹੀਦਾ? ਦੇਖੋ, ਜਿਹੜਾ ਦੇਸ਼ ਦੇ ਵਿੱਚ BJP ਨੇ ਫਿਰਕਾ ਪ੍ਰਸਤ ਦੀ ਜਿਹੜੀ ਰਾਜਨੀਤੀ ਕੀਤੀ ਆ, ਇਸ ਕਰਕੇ ਜਿੰਨੀਆਂ ਵੀ ਖੇਤਰੀਆਂ ਪਾਰਟੀਆਂ, ਮਤਲਬ anti-BJP ਪਾਰਟੀਆਂ, ਉਹ ਸਾਰੀਆਂ ਇੱਕ ਮੰਚ ਪਰ ਇਕੱਠੇ ਹੋ ਰਹੀਆਂ। ਇਹਦੇ ਵਿੱਚ ਕਾਂਗਰਸ ਨਾਲ ਗੱਠਜੋੜ ਹੁੰਦਾ ਜਾਂ ਇੱਕ ਸਾਰੀਆਂ ਜਿੰਨੀਆਂ ਖੇਤਰੀ ਪਾਰਟੀਆਂ ਜਾਂ ਨੈਸ਼ਨਲ ਪਾਰਟੀਆਂ ਉਹ ਇੱਕ ਮੰਚ 'ਤੇ ਇਕੱਠੀਆਂ ਹੋ ਕੇ ਇੱਕ ਗੱਠਜੋੜ ਬਣਾਉਂਦੀਆਂ, ਇਹ ਸੰਭਵ ਆ। ਕਿਉਂਕਿ ਪਿਛਲੇ ਸਮੇਂ ਦੌਰਾਨ ਚਾਹੇ ਉਹ ਗੁਜਰਾਤ ਦੇ ਦੰਗੇ ਹੋਣ, ਚਾਹੇ UP 'ਚ ਹੋਏ ਹੋਣ, ਚਾਹੇ ਬਿਹਾਰ 'ਚ ਹੋਣ, ਜਿੱਥੇ ਜਿੱਥੇ ਵੀ ਫਿਰਕਾ ਪ੍ਰਸਤ ਦੀ ਜਾਤ ਪਾਤ ਨੂੰ ਲੈ ਕੇ, ਧਰਮ ਦੇ ਨਾਮ 'ਤੇ ਲੈ ਕੇ, ਚਾਹੇ ਗਊ ਰੱਖਿਆ ਦੇ ਨਾਮ ਨੂੰ ਲੈ ਕੇ ਜਿਹੜੀਆਂ ਇਹ ਦੰਗੇ ਹੋਏ ਨੇ, ਇਸ ਕਰਕੇ ਜਿੰਨੀਆਂ ਵੀ ਪਾਰਟੀਆਂ ਜਾਂ ਲੋਕ ਨੇ anti-BJP ਆ ਜਿਹੜੇ ਫਿਰਕਾ ਪ੍ਰਸਤੀ ਨੂੰ ਪਸੰਦ ਨਹੀਂ ਕਰਦੇ, ਉਹ ਇੱਕ ਮੰਚ ਪਰ ਇਕੱਠੇ ਆਉਣਾ ਚਾਹੁੰਦੇ ਨੇ। ਇਸ ਕਰਕੇ ਸੰਭਵ ਆ ਵੀ ਆਉਣ ਵਾਲੇ ਸਮੇਂ ਵਿੱਚ ਕੁਛ ਵੀ ਹੋ ਸਕਦਾ, ਸਿਆਸਤ ਵਿੱਚ ਕਦੇ ਵੀ ਕੁਛ ਵੀ ਹੋ ਜਾਂਦਾ ਹੈ। BJP ਨੂੰ ਹਰਾਉਣ ਦੇ ਵਾਸਤੇ ਵਿਰੋਧੀ ਜਿਹੜੇ ਆ ਉਹ ਆਪਣਾ ਕੌੜਾ ਘੁੱਟ ਭਰ ਕੇ ਇੱਕ ਮੰਚ 'ਤੇ ਆਉਣ ਦੇ ਵਾਸਤੇ ਤਿਆਰ ਵੀ ਹੋ ਸਕਦੇ, ਰਾਜ਼ੀ ਵੀ ਹੋ ਸਕਦੇ, ਕੇਜਰੀਵਾਲ ਵੀ ਉਹਨਾਂ ਦੇ ਵਿੱਚੋਂ ਇੱਕ ਆ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਕੀ ਲੱਗਦਾ ਕਿ ਖਹਿਰਾ ਸਾਹਿਬ ਅਤੇ ਕੈਪਟਨ ਸਾਹਿਬ ਇਕੱਠੇ ਹੋਣਗੇ? ਦੇਖੋ, ਜਦੋਂ ਕੇਜਰੀਵਾਲ ਨੇ ਸਮਝੌਤਾ ਕਰ ਲੈਣਾ ਤਾਂ ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਜਾਂ ਖਹਿਰੇ ਦੀ ਜਾਂ ਭਗਵੰਤ ਮਾਨ ਦੀ ਜਾਂ ਇਹਨਾਂ ਨੇ ਡਾਕਟਰ ਬਲਵੀਰ ਦੀ ਕਿਆ, ਮਤਲਬ ਜ਼ਰੂਰਤ ਰਹਿ ਜਾਣੀ, ਜਾਂ ਇਹ ਕਿਆ ਬੋਲਣਗੇ ਜਦ ਪਾਰਟੀ ਹਾਈਕਮਾਂਡ ਨੇ ਕਰਨਾ, ਕਿਉਂਕਿ ਨੈਸ਼ਨਲ ਲੈਵਲ ਪਰ ਸਮਝੌਤਾ ਹੋਣਾ, ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਮਝੌਤਾ ਹੋਣਾ। ਇਸ ਕਰਕੇ ਚਾਹੇ ਜਾਖੜ ਹੋਣਗੇ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣਗੇ, ਚਾਹੇ ਖਹਿਰਾ ਹੋਣਗੇ, ਇਹਨਾਂ ਸਾਰਿਆਂ ਦੀ ਇੱਕ ਮਜਬੂਰੀ ਹੋਵੇਗੀ, ਕਿਉਂਕਿ ਇਹ ਸਾਰੇ ਜਣੇ ਚਾਹੁੰਦੇ ਵੀ ਕਿਤੇ ਨਾ ਕਿਤੇ BJP ਨੂੰ ਜਿਹੜਾ ਹੈਗਾ ਮੋਦੀ ਨੂੰ ਅੱਗੇ ਆਉਣ ਤੋਂ ਰੋਕਿਆ ਜਾਵੇ। ਇਹ ਇਹਨਾਂ ਦੀ ਮਜਬੂਰੀ, ਬਸ ਸਮਝੌਤੇ ਕਰਨ ਦੇ ਚੱਕਰ 'ਚ ਇਹ ਹੋ ਸਕਦਾ। ਜੇ ਪੰਜਾਬ ਦੇ ਲੋਕ ਬੋਲ ਰਹੇ ਨੇ ਸਿਆਸਤ ਬਾਰੇ, ਪੰਜਾਬ ਤੋਂ ਲੈ ਕੇ ਦਿੱਲੀ ਤੱਕ ਦੀ ਸਿਆਸਤ ਦੀ ਗੱਲ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਗੱਠਜੋੜ ਹੋਣ ਦੇ ਕਿੰਨੇ ਕੁ ਆਸਾਰ ਨੇ, ਅਤੇ ਜੇਕਰ ਇਹ ਗੱਠਜੋੜ ਹੁੰਦਾ ਹੈ ਤਾਂ ਫਾਇਦਾ ਕਿਸ ਨੂੰ ਹੋਵੇਗਾ? BJP ਨੂੰ ਨੁਕਸਾਨ ਹੋਵੇਗਾ, ਕਾਂਗਰਸ ਨੂੰ ਫਾਇਦਾ ਹੋਵੇਗਾ, ਆਮ ਆਦਮੀ ਪਾਰਟੀ ਨੂੰ ਫਾਇਦਾ ਹੋਵੇਗਾ, ਪਰ ਆਮ ਜਨਤਾ ਦਾ ਕੀ ਬਣੇਗਾ? ਉਹ ਲੋਕ ਜਿਨ੍ਹਾਂ ਨੇ ਸੱਤਾ ਦੇ ਵਿੱਚ ਲਿਆਂਦਾ ਹੈ ਪੰਜਾਬ ਦੇ ਵਿੱਚ ਕਾਂਗਰਸ ਨੂੰ ਅਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ, ਨੌਜਵਾਨਾਂ ਦੀ ਰਾਏ ਜਾਣਨੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਇਹੀ ਨੌਜਵਾਨ ਨੇ ਜਿਹੜੇ ਦੇਸ਼ ਦਾ ਭਵਿੱਖ ਹੁੰਦੇ ਨੇ, ਅਤੇ ਸਭ ਤੋਂ ਵੱਧ ਜਿਹੜੀ ਵੋਟਾਂ ਦੀ ਰਾਜਨੀਤੀ ਹੈ ਇਹਨਾਂ ਨੌਜਵਾਨਾਂ ਦੇ ਸਿਰ 'ਤੇ ਕੀਤੀ ਜਾਂਦੀ ਹੈ। ਰੁਜ਼ਗਾਰ ਦਿਵਾਉਣ ਦੇ ਦਾਅਵੇ ਫਿਰ ਚਾਹੇ ਪ੍ਰਧਾਨ ਮੰਤਰੀ ਮੋਦੀ ਕਰਦੇ ਹੋਣ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਕਰਦੇ ਹੋਣ ਜਾਂ ਕੇਜਰੀਵਾਲ ਕਰਦੇ ਹੋਣ, ਇਹ ਸਾਰੇ ਜਿਹੜੇ ਆ ਨੌਜਵਾਨਾਂ ਦੇ ਸਿਰ ਦੇ ਉੱਪਰ ਦਾਅ ਖੇਡ ਕੇ ਹੀ ਸੱਤਾ ਦੇ ਵਿੱਚ ਆਉਂਦੇ ਨੇ। ਇਸ ਕਰਕੇ ਇਹਨਾਂ ਦੇ ਕੋਲੋਂ ਜਾਣਦੇ ਹਾਂ
ਹੈਰੀ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਦੀ ਜੇਕਰ ਗੱਲ ਕਰੀਏ ਤਾਂ 2019 ਦੀਆਂ ਚੋਣਾਂ ਤੋਂ ਪਹਿਲਾਂ ਇਸ ਵੇਲੇ ਹਰ ਪਾਸੇ ਸਿਆਸਤ ਗਰਮਾਈ ਹੋਈ ਹੈ, ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਇੱਕ ਹੋ ਸਕਦੀਆਂ ਨੇ? ਮੈਮ ਐਕਚੁਅਲੀ ਗੱਲ ਇੱਦਾਂ ਕਿ ਕਾਂਗਰਸ ਜਿਹੜੀ ਹੁਣ ਪੰਜਾਬ ਦੇ ਵਿੱਚ ਆਈ ਹੈ ਇਹਦੇ ਕੰਮ ਬਹੁਤ ਘੱਟ ਹੋਣ ਕਰਕੇ ਕਾਂਗਰਸ ਆਮ ਆਦਮੀ ਪਾਰਟੀ ਨਾਲ ਰਲ ਰਹੀ ਹੈ। ਇਹਨਾਂ ਦਾ ਇਹ ਪਹਿਲਾਂ ਤੋਂ ਹੀ ਇੱਕ ਹੁੰਦੇ ਆ, ਕਿਉਂਕਿ ਅਗਰ ਜੇ ਕਾਂਗਰਸ ਆਮ ਆਦਮੀ ਪਾਰਟੀ ਦੇ ਪਹਿਲਾਂ ਤਾਂ ਵਿਰੋਧੀ ਜੇ ਇੰਨਾ ਕੁਛ ਬੋਲ ਰਹੇ ਹੈ, ਨਵਜੋਤ ਸਿੰਘ ਸਿੱਧੂ ਹੋਣੀ ਇੰਨਾ ਕੁਛ ਬੋਲ ਕੇ ਹਟੇ ਨੇ ਇਹਨਾਂ ਦੇ ਵਿਰੁੱਧ, ਆਮ ਆਦਮੀ ਪਾਰਟੀ ਦੇ ਕੋਈ ਜਲੀਲ ਕਰ ਰਿਹਾ, ਕੋਈ ਪੈਸੇ ਖਾ ਰਿਹਾ, ਇੱਦਾਂ ਅਸੀਂ ਹੁਣ ਇਹ ਇੱਕ ਹੋ ਰਹੇ ਨੇ। ਇਹ ਤਾਂ ਪੋਲੀਟੀਸ਼ੀਅਨ ਹੁੰਦੇ ਆ ਤਾਂ ਸਾਰੇ ਇੱਕੋ ਹੀ ਹੁੰਦੇ ਨੇ ਜੀ, ਇਹਨੇ ਆਮ ਆਦਮੀ ਨੂੰ ਮੁੰਡਿਆਂ ਨੂੰ ਕਿਸੇ ਦਾ ਕੋਈ ਫਾਇਦਾ ਨਹੀਂ ਹੈਗਾ। ਜਦ ਕੈਪਟਨ ਨੇ ਕਿਹਾ ਸੀਗਾ ਵੀ ਰੁਜ਼ਗਾਰ ਦੇਵਾਂਗੇ, ਰੁਜ਼ਗਾਰ ਦੇ ਵਿੱਚ ਨੌਕਰੀ ਮਿਲੂਗੀ, ਸਭ ਕੁਛ ਦੇਵਾਂਗੇ, ਆ ਲੈਪਟੋਪ ਲੂਪਟੋਪ ਵਾਲੀ ਵੀ ਗੱਲ ਬੋਲੀ ਸੀਗੀ ਇਹਨਾਂ ਨੇ, ਮੋਬਾਈਲ ਵਾਲੀ ਬੋਲੀ ਸੀਗੀ, ਕੁਛ ਵੀ ਨਹੀਂ ਹੋਇਆ। 5 ਸਾਲ ਤਾਂ ਪੂਰੇ ਹੋਣ ਨੂੰ ਵੀ ਆ ਗਈ ਇਹਨਾਂ ਦੇ, ਮੈਂ ਤਾਂ ਇਹਦੇ ਕਰਕੇ ਮੋਬਾਈਲ ਵੀ ਨਹੀਂ ਲਿਆ, ਮਿਲਿਆ ਨਹੀਂ ਹਜੇ, ਨਹੀਂ ਕੁਛ ਨਹੀਂ ਮਿਲਿਆ ਜੀ। ਇਹ ਕਹਿੰਦੇ ਰੁਜ਼ਗਾਰ ਵਗੈਰਾ ਦੀ ਇਹਨਾਂ ਨੇ ਉਹ ਚਲਾਈ ਸੀਗੀ ਸਕੀਮ ਵਗੈਰਾ ਵੀ ਅਸੀਂ ਦੇ ਦਾਂਗੇ, ਅਸੀਂ ਐਵੇਂ ਕਰਾਂਗੇ। ਇਹ ਬੇਰੁਜ਼ਗਾਰੀ ਦਾ ਭੱਤੇ ਭੁੱਤੇ ਦਾ ਇੱਕ ਸਾਈਡ, ਇਹਨਾਂ ਨੇ ਕੁਛ ਵੀ ਨਹੀਂ, ਜੋਬ ਵਗੈਰਾ ਵੀ ਨਹੀਂ, ਗੱਡੀ ਵੀ ਕੋਈ ਬਾਹਰਲੀ ਕੰਪਨੀ ਆ ਕੇ ਵੀ ਦੇ ਸਕਦੀ ਹੈ। 2019 ਤੋਂ ਪਹਿਲਾਂ ਆਪਣੇ ਮਤਲਬ ਦੇ ਲਈ, ਆਪਣੇ ਫਾਇਦੇ ਦੇ ਲਈ ਜੇਕਰ ਇਕੱਠੇ ਹੁੰਦੇ ਨੇ ਤਾਂ ਫਾਇਦਾ ਕਿਸ ਨੂੰ ਹੋਵੇਗਾ? ਫਾਇਦਾ ਤਾਂ ਮੈਮ ਪੋਲੀਟੀਸ਼ੀਅਨ ਨੂੰ ਹੀ ਹੋਊਗਾ, ਕਿਉਂਕਿ ਉਹ ਆਮ ਆਦਮੀ ਪਾਰਟੀ ਦੀ ਵੋਟਿੰਗ ਹੈ, ਜੋ ਕਾਂਗਰਸ ਦੀ ਵੋਟਿੰਗ ਹੈ, ਇੱਕ ਹੋ ਜਾਏਗੀ। ਭਾਜਪਾ ਨੂੰ ਤਾਂ ਫਿਰ ਵੀ ਅਕਾਲੀਆਂ ਨੂੰ ਪਿੱਛੇ ਕਰ ਦੇਣਗੇ ਜੀ ਇਹ, ਕਿਉਂਕਿ ਕੈਪਟਨ ਸਰਕਾਰ ਨੇ ਕੋਈ ਹਾਲੇ ਤੱਕ ਕੰਮ ਤਾਂ ਗਏ ਨੇ। ਤੁਸੀਂ ਸਰਹੰਦ ਪਟਿਆਲਾ ਰੋਡ ਦੇ ਉੱਤੇ ਰੋਡ ਦੇਖ ਲਿਓ, ਉਹ ਸਿੰਗਲ ਰੋਡ ਹੈ, ਹਾਲੇ ਤੱਕ ਇਹਨਾਂ ਤੋਂ ਉਹੀ ਨਹੀਂ ਬਣਿਆ, ਹੋਰ ਦੱਸੋ ਇਹ ਕੀ ਕਰ ਸਕਦੇ ਨੇ। ਸੋ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਕੀਤਾ ਸੀ ਹਰ ਘਰ 'ਚ ਨੌਕਰੀ ਦਿੱਤੀ ਜਾਵੇਗੀ, ਹਰ ਘਰ ਦੇ ਵਿੱਚ ਜਿਹੜਾ ਹੈ ਉਹ ਰੁਜ਼ਗਾਰ ਦਿੱਤਾ ਜਾਵੇਗਾ, ਨੌਜਵਾਨਾਂ ਨੂੰ ਮੋਬਾਈਲ ਦਿੱਤੇ ਜਾਣਗੇ, ਕੁਝ ਮਿਲਿਆ ਤੁਹਾਨੂੰ? ਕੁਛ ਨਹੀਂ ਮਿਲਿਆ ਜੀ, ਮੈਂ ਤਾਂ ਬੇਰੁਜ਼ਗਾਰੀ ਭੱਤਾ ਵੀ ਭਰ ਲਿਆ, ਮੈਨੂੰ ਤਾਂ ਉਹ ਵੀ ਨਹੀਂ ਮਿਲਿਆ ਹੈਗਾ ਜੀ, ਮੈਂ ਤਾਂ ਬੇਰੁਜ਼ਗਾਰ ਬੈਠਾ ਜੀ ਹਾਲ ਤੱਕ। ਜੇਕਰ ਗੱਲ ਕਰਦੇ ਹਾਂ ਅਸੀਂ ਥੋੜ੍ਹੀ ਸਿਆਸਤ ਦੀ ਗੱਲ ਕਰਦੇ ਹਾਂ, ਕੀ ਲੱਗਦਾ ਹੈ ਕਿ ਇਹ ਵਿਰੋਧੀ ਜਿਹੜੇ ਇੱਕ ਮੰਚ ਤੋਂ ਇੱਕ ਦੂਜੇ ਨੂੰ ਇੰਨਾ ਜ਼ਿਆਦਾ ਵਾਰ ਕਰਦੇ ਨੇ, ਇੱਕ ਦੂਜੇ ਤੋਂ ਪ੍ਰਹਾਰ ਕਰਦੇ ਨੇ, ਉਹੀ ਵਿਰੋਧੀ ਹੁਣ ਆਪਣੇ ਮਤਲਬ ਦੇ ਲਈ ਜੇਕਰ ਇੱਕ ਹੁੰਦੇ ਨੇ ਤਾਂ ਫਿਰ ਕੀ ਹੋਵੇਗਾ? ਇਹ ਤਾਂ ਮੈਡਮ ਸਾਰੀ ਪਬਲਿਸਿਟੀ ਹੈ ਜੀ, ਪਬਲਿਸਿਟੀ ਲਈ ਕਰਦੇ ਨੇ ਸਾਰਾ ਕੁਛ, ਵਿੱਚੋਂ ਤਾਂ ਸਾਰੇ ਇੱਕ ਨੇ ਜੀ। ਆਪਾਂ ਹੁਣ ਜਿਵੇਂ ਵੀਡੀਓ ਵਾਇਰਲ ਹੁੰਦੇ ਦੇਖਦੇ ਹਾਂ, ਬਾਦਲ ਦਾ ਪਰਿਵਾਰ ਜੀ, ਕੈਪਟਨ ਸਾਰੇ ਇੱਕੋ ਬੈਠੇ ਉੱਥੇ ਖਾਣਾ ਪੀਣਾ ਖਾਂਦੇ ਨੇ, ਸਾਰੇ ਇਕੱਠੇ ਹੁੰਦੇ ਨੇ ਜੀ, ਸਾਰੇ ਫੰਕਸ਼ਨਾਂ 'ਤੇ ਜਾਂਦੇ ਨੇ ਇੱਕ ਦੂਜੇ ਦੇ, ਤਾਂ ਆਪਾਂ ਨੂੰ ਦਿਖਾਉਣ ਲਈ ਹੈ, ਲੋਕਾਂ ਨੂੰ ਭੜਕਾਉਣ ਲਈ ਹੈ ਜੀ, ਬਸ ਹੋਰ ਕੁਛ ਨਹੀਂ ਜੀ, ਇਹਨਾਂ ਦਾ ਹੀ ਫਾਇਦਾ ਹੋਣਾ ਜੀ, ਆਪਣਾ ਤਾਂ ਕੁਛ ਨਹੀਂ ਹੋਣਾ, ਆਪਣਾ ਪੰਜਾਬ ਇੱਕਣ ਹੀ ਰਹਿਣਾ ਜੀ। ਬਸ ਇੱਦਾਂ ਹੁਣ ਭਗਵੰਤ ਮਾਨ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਕਹਿੰਦੇ ਨੇ ਕਿ ਕਾਂਗਰਸ ਦੇ ਨਾਲ ਜਿਹੜਾ ਅਸੀਂ ਕਦੇ ਵੀ ਗੱਠਜੋੜ ਬਾਰੇ ਸੋਚ ਹੀ ਨਹੀਂ ਸਕਦੇ। ਕੈਪਟਨ ਅਮਰਿੰਦਰ ਸਿੰਘ ਨੇ ਕਹਿ ਦਿੱਤਾ ਕਿ ਨਹੀਂ ਪੰਜਾਬ ਦੇ ਵਿੱਚ ਤਾਂ ਅਸੀਂ ਕਾਂਗਰਸ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਬਾਰੇ ਸੋਚ ਹੀ ਨਹੀਂ ਸਕਦੇ, ਪਰ ਨਾਲ ਦੀ ਨਾਲ ਦਿੱਲੀ ਦੇ ਵਿੱਚ ਉਹਨਾਂ ਨੇ ਕਹਿ ਵੀ ਦਿੱਤਾ ਕਿ ਜੋ ਰਾਹੁਲ ਗਾਂਧੀ ਕਹਿਣਗੇ, ਜੋ ਹਾਈਕਮਾਨ ਕਹੇਗੀ, ਅਸੀਂ ਉਹ ਫੈਸਲਾ ਜਿਹੜਾ ਉਹ ਮਨਜ਼ੂਰ ਕਰ ਲਵਾਂਗੇ। ਉਹੀ ਗੱਲ ਆਈ, ਹੁਣ ਇਹਨਾਂ ਨੂੰ ਪਤਾ ਲੱਗ ਰਹੀ ਹੈ ਕਿ ਹੁਣ ਚੋਣਾਂ ਆ ਰਹੀਆਂ ਜੀ, ਵੀ ਸਾਡਾ ਜਿੱਤਣਾ ਔਖਾ ਜੀ, ਤਾਂ ਕਰਕੇ ਉਹਨੇ ਕੁਛ ਵੀ ਕਰ ਸਕਦੇ ਨੇ ਜੀ, ਰਲ ਸਕਦੇ ਨੇ ਜੀ। ਹਾਂਜੀ, ਹੁਣ ਜਿਵੇਂ ਜੋ ਪਹਿਲਾਂ ਬਾਦਲ ਦੀ ਸਰਕਾਰ ਸੀ, ਜਦੋਂ ਵੀ ਉਦੋਂ ਵੀ ਸਾਰਾ ਕੁਝ ਚੱਲ ਰਿਹਾ ਸੀ ਜੀ, ਹੁਣ ਦੇਖ ਲਓ, ਹੁਣ ਜਿਵੇਂ ਆਹ ਬੰਦ ਕਰਾਤੇ ਜਾਂ ਬਿਜਲੀ ਵਾਲੇ ਸਾਰਾ ਬੰਦ ਕਰਾਤਾ, ਉਦੋਂ ਜਦੋਂ ਬਾਦਲ ਸੀ ਉਦੋਂ ਵੀ ਤਾਂ ਹੈਗਾ ਸੀ, ਹੁਣ ਉਹ ਨਹੀਂ ਮਿਲ ਰਿਹਾ, ਜਿਵੇਂ ਹੁਣ ਪੀਲੇ ਕਾਰਡਾਂ ਪਰ ਪਹਿਲਾਂ ਆਉਂਦੀ ਸੀ ਕਣਕ ਵਗੈਰਾ, ਉਹ ਵੀ ਨਹੀਂ ਕਹਿੰਦੇ ਮਿਲ ਰਹੀ, ਹੁਣ ਜਿਵੇਂ ਹੁਣ ਇੱਕ ਹੁਣੇ ਖਜ਼ਾਨਾ ਖਾਲੀ ਹੋਇਆ, ਖਜ਼ਾਨਾ ਤਾਂ ਪਹਿਲਾਂ ਵੀ ਇੱਕਣਾ ਹੀ ਦਾ ਬਾਦਲ ਦੇ ਟਾਈਮ ਵੀ ਚੱਲੇ ਰਿਹਾ ਸੀ, ਹੁਣੇ ਬਹੁਤ ਇੱਕਣਾ ਕਰ ਬੇਰੁਜ਼ਗਾਰ ਬਹੁਤ ਹੋ ਰਹੇ ਨੇ ਜੀ ਲੋਕ। ਬਿਲਕੁਲ ਜੀ, ਸਭ ਤੋਂ ਵੱਧ ਜਿਹੜੀ ਬੇਰੁਜ਼ਗਾਰੀ ਹੈ ਨੌਜਵਾਨਾਂ ਦੇ ਵਿੱਚ ਛਾਈ ਹੋਈ ਹੈ, ਜਦੋਂ ਗੱਲ ਆਉਂਦੀ ਹੈ ਬੀਜੇਪੀ ਨੂੰ ਹਰਾਉਣ ਦੀ, ਤਾਂ ਬੀਜੇਪੀ ਨੂੰ ਹਰਾਉਣ ਦੇ ਲਈ 2019 ਤੋਂ ਪਹਿਲਾਂ ਸਾਰੀਆਂ ਪਾਰਟੀਆਂ ਇੱਕ ਮੰਚ 'ਤੇ ਇਕੱਠੀਆਂ ਹੋ ਰਹੀਆਂ ਨੇ, ਪਰ ਕੀ ਲੱਗਦਾ ਹੈ ਕਿ ਉਹ ਸਿਆਸਤ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਦੂਜੇ ਨੰਬਰ 'ਤੇ ਰਹੀ ਹੈ, ਕਾਂਗਰਸ ਪਹਿਲੇ ਨੰਬਰ 'ਤੇ ਰਹੀ ਹੈ ਅਕਾਲੀ ਦਲ ਨੂੰ ਪਛਾੜ ਕੇ, ਕੀ ਇਹ ਸਾਰੀਆਂ ਰਲ ਕੇ ਬੀਜੇਪੀ ਨੂੰ 2019 ਦੇ ਵਿੱਚ ਮੋਦੀ ਨੂੰ ਸੱਤਾ ਤੋਂ ਬਾਹਰ ਕਰ ਸਕਣਗੀਆਂ? ਨਹੀਂ ਨਹੀਂ, ਕੁਛ ਨਹੀਂ ਹੋ ਸਕਦਾ ਜੀ, ਇਹਨਾਂ ਦਾ ਸਭ ਡਰਾਮੇਬਾਜ਼ੀ ਇਹ ਹੈ, ਜਿਵੇਂ ਆਪਾਂ ਦੇਖ ਰਹੇ ਹਾਂ, ਜਿਵੇਂ ਯੂਪੀ ਦੇ ਵਿੱਚ ਗੱਠਜੋੜ ਹੋਇਆ ਸੀਗਾ, ਉਵੇਂ ਇੱਧਰ ਗੱਠਜੋੜ ਹੋਣਾ, ਜੇ ਹਾਰ ਗਏ ਤਾਂ ਟੁੱਟ ਜਾਣਾ, ਜੇ ਮਿਲ ਗਏ ਤਾਂ ਚੱਲੀ ਜਾਣਾ। ਹੁਣ ਸਿੱਧੂ ਪਹਿਲਾਂ ਨਵਜੋਤ ਸਿੰਘ ਸਿੱਧੂ ਪਹਿਲਾਂ ਬੀਜੇਪੀ 'ਚ ਸੀਗਾ, ਕਾਂਗਰਸ ਨੂੰ ਬੋਲਦਾ ਸੀਗਾ, ਹੁਣ ਕਾਂਗਰਸ ਆ ਕੇ ਬੀਜੇਪੀ ਨੂੰ ਬੋਲ ਰਿਹਾ, ਉਹ ਹਸਬੈਂਡ ਵਾਈਫ ਇੱਕ ਕਾਂਗਰਸ ਹੈ ਇੱਕ ਬੀਜੇਪੀ 'ਚ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹੁਣ? ਅਤੇ ਜਿਹੜੀ ਗੱਲ ਕਹੀ ਕਿ ਸਾਰੇ ਪਰਿਵਾਰ ਜਿਹੜੇ ਨੇ ਉਹ ਮਿਲੇ ਹੋਏ ਨੇ ਅਕਾਲੀਆਂ ਦਾ ਅਤੇ ਕਾਂਗਰਸ ਜਿਹੜੇ ਨੇ ਆਪਸ ਦੇ ਵਿੱਚ, ਸਾਰੇ ਅਸੀਂ ਅਕਸਰ ਦੇਖਦੇ ਫੰਕਸ਼ਨਸ ਦੇ ਵਿੱਚ ਵੀ ਇਕੱਠੇ ਹੁੰਦੇ ਨੇ, ਅਤੇ ਬਹੁਤ ਸਾਰੀਆਂ ਅਜਿਹੀਆਂ ਕਾਰਵਾਈਆਂ ਵੀ ਨੇ ਜਿਹੜੇ ਲੋਕ ਤਾਂ ਚਾਹੁੰਦੇ ਨੇ ਕਿ ਅਕਾਲੀ ਦਲ ਦੇ ਮੰਤਰੀਆਂ ਖਿਲਾਫ਼ ਹੋਣ, ਪਰ ਕਾਂਗਰਸ ਜਿਹੜੀ ਉਹ ਕਾਰਵਾਈ ਕਰਕੇ ਰਾਜ਼ੀ ਨਹੀਂ, ਯਾਨੀ ਕਿ ਅੰਦਰ ਖਾਤੇ ਸਾਰੇ ਆਪਸ 'ਚ ਇੱਕ ਨੇ? ਇੱਕੇ ਨੇ ਜੀ, ਹੁਣ ਕਹਿ ਕੇ ਹੁਣ ਜਿਵੇਂ ਸਿੱਧਾ ਹੀ ਬੋਲਤਾ ਆਪਾਂ ਨੇ, ਇੱਕੇ ਨੇ, ਹੁਣ ਇਹ ਤੋਂ ਵੱਧ ਕੀ ਕਹਿ ਸਕਦੇ ਆਪਾਂ? ਦੇਸ਼ ਦਾ ਤਾਂ ਕੁਛ ਬਣੇ ਨਹੀਂ ਰਿਹਾ, ਹੁਣ ਸੀਵਰੇਜ ਦੀ ਪੈਪਾਂ ਹੈ, ਬਰਸਾਤਾਂ ਆਉਂਦੀਆਂ, ਸਾਰਾ ਐਡਾ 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 ਚਿੱਕੜ ਹੋ ਜਾਂਦਾ, ਉੱਥੇ ਪਾਣੀ ਭਰ ਜਾਂਦਾ। ਸਾਡੇ ਸਰਹੰਦ ਜਾ ਕੇ ਦੇਖ ਲਓ, ਅਸੀਂ ਸਰਹੰਦ ਤੋਂ
ਕੈਪਟਨ ਅਮਰਿੰਦਰ ਸਿੰਘ ਇਹ ਕਹਿੰਦੇ ਹੁੰਦੇ ਸੀ ਕਿ ਆਮ ਆਦਮੀ ਪਾਰਟੀ ਦਾ ਕੋਈ ਵਜੂਦ ਹੀ ਨਹੀਂ ਹੈ, ਅਸੀਂ ਉਹਨੂੰ ਪਾਰਟੀ ਵਜੋਂ ਗਿਣਦੇ ਹੀ ਨਹੀਂ ਹਾਂ, ਉਸ ਪਾਰਟੀ ਦੇ ਨਾਲ ਹੁਣ ਗੱਠਜੋੜ ਕਰਨ ਬਾਰੇ ਕਿਵੇਂ ਸੋਚ ਸਕਦੇ ਨੇ, ਯਾਨੀ ਕਿ ਜਦੋਂ ਮਤਲਬ ਹੋਇਆ ਤਾਂ ਜਿਹੜੀ ਪਾਰਟੀ ਦਾ ਵਜੂਦ ਨਹੀਂ ਸੀ ਉਹਨੂੰ ਵੀ ਆਪਣੀ ਬਣਾਉਣ ਬਾਰੇ ਸਭ ਮਤਲਬ ਨੂੰ ਇਹ ਹੈ, ਹੋਰ ਕਹਿ ਕਹਿ ਸਕਦੇ ਹਾਂ, ਜਦੋਂ ਜਿੱਧਰ ਨੂੰ ਮਤਲਬ ਨਿਕਲਦਾ ਉੱਧਰ ਨੂੰ ਹੋ ਜਾਂਦੇ ਹਾਂ, ਜੇ ਕੱਲ੍ਹ ਨੂੰ ਇਹਨਾਂ ਦਾ ਹੁਣ ਰਾਹੁਲ ਗਾਂਧੀ ਨੇ ਆਪਣੇ ਮਤਲਬ ਨੂੰ ਜਾ ਕੇ ਕੱਲ੍ਹ ਮੋਦੀ ਨੂੰ ਜੱਫੀ ਪਾ ਲਈ, ਉਹ ਬੋਲਦੇ ਆ ਇੱਕ ਦੂਜੇ ਵਿਰੁੱਧ, ਆ ਪਰਸੋਂ ਜੋ ਉੱਥੇ ਆ ਵਿਧਾਨ ਸਭਾ 'ਚ ਦੇਖਿਆ ਹੋਣਾ ਤੁਸੀਂ, ਉਹ ਗਲੇ ਮਿਲ ਰਹੇ ਹੈ, ਇਹ ਚੀਜ਼ ਬਾਰੇ ਬੰਦਾ ਕੀ ਕਹਿ ਸਕਦਾ ਇਹਨਾਂ ਨੂੰ, ਸਾਨੂੰ ਕੋਈ ਨਹੀਂ ਸਮਝ ਸਕਦਾ, ਆਮ ਜਨਤਾ ਨੂੰ ਬਸ ਮੂਰਖ ਬਣਾਉਣ ਦੀ ਗੱਲ ਹੈ, ਹੋਰ ਕੁਝ ਨਹੀਂ ਹੈਗਾ ਜੀ। ਪੰਜਾਬ ਦੇ ਲੋਕ ਬੋਲ ਰਹੇ ਨੇ ਅੱਜ ਸਿਆਸਤ ਬਾਰੇ, ਉਹ ਚਾਹੇ ਪੰਜਾਬ ਦੀ ਸਿਆਸਤ ਦੀ ਗੱਲ ਹੋਵੇ ਜਾਂ ਫਿਰ ਦਿੱਲੀ ਦੀ ਸਿਆਸਤ ਦੀ ਗੱਲ ਹੋਵੇ, ਹਰ ਕੋਈ ਜਿਹੜਾ ਹੈ ਉਹ ਸਿਆਸਤ ਦੇ ਵਿੱਚ ਇਹ ਹੁਣ ਗੱਲ ਕਰ ਰਿਹਾ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਹ ਜਿਹੜਾ ਝਾੜੂ ਹੈ ਉਹ ਪੰਜੇ ਦੇ ਹੱਥ ਦੇ ਵਿੱਚ ਆਵੇਗਾ ਜਾਂ ਨਹੀਂ, ਇਹ ਸਵਾਲ ਜਿਹੜਾ ਇਸ ਕਰਕੇ ਕਿਉਂਕਿ ਇੱਕ ਵਾਰ ਫਿਰ ਤੋਂ ਮੁੜ ਤੋਂ ਚਰਚਾਵਾਂ ਦਾ ਬਾਜ਼ਾਰ ਜਿਹੜਾ ਗਰਮ ਹੋ ਗਿਆ ਹੈ ਕਿ ਆਮ ਆਦਮੀ ਪਾਰਟੀ ਦਾ ਅਤੇ ਕਾਂਗਰਸ ਦਾ ਗੱਠਜੋੜ ਹੋ ਸਕਦਾ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇਹ ਕਹਿ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਤਾਂ ਮੁਸ਼ਕਿਲ ਹੈ ਪਰ ਹਾਈਕਮਾਂਡ ਜੋ ਫੈਸਲਾ ਕਰੇਗੀ ਦਿੱਲੀ ਦੇ ਵਾਸਤੇ ਉਹ ਸਾਨੂੰ ਮਨਜ਼ੂਰ ਹੋਵੇਗਾ, ਅਤੇ ਦੂਜੇ ਪਾਸੇ ਹੁਣ ਜਿਹੜਾ ਹੈ ਉਹ ਐਚ ਐਸ ਫੂਲਕਾ ਸਾਹਿਬ ਨੇ ਕਹਿ ਦਿੱਤਾ ਕਿ ਜੇਕਰ ਇਹ ਗੱਠਜੋੜ ਹੁੰਦਾ ਹੈ ਤਾਂ ਮੇਰਾ ਅਸਤੀਫਾ ਤਾਂ ਜਿਹੜਾ ਪੱਕਾ ਹੈ। ਲੋਕ ਕੀ ਕਹਿੰਦੇ ਨੇ ਪੰਜਾਬ ਦੇ ਇਹਨਾਂ ਦੇ ਕੋਲੋਂ ਜਾਣ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ। ਕੀ ਨਾਮ ਹੈ? ਨਰਿੰਦਰ ਸਿੰਘ ਜੀ। ਨਰਿੰਦਰ ਸਿੰਘ ਜੀ ਕਿੱਥੋਂ ਬਿਲੋਂਗ ਕਰਦੇ? ਅਸੀਂ ਸੰਗਰੂਰ ਤੋਂ ਜੀ। ਭਗਵੰਤ ਮਾਨ ਦੇ ਏਰੀਏ ਤੋਂ ਬਿਲੋਂਗ ਕਰਦੇ? ਹਾਂਜੀ ਹਾਂਜੀ ਹਾਂਜੀ। ਕੀ ਲੱਗਦਾ ਕਿ ਭਗਵੰਤ ਮਾਨ ਸਾਹਿਬ ਹੋਰੀ ਹੁਣ ਜਿਹੜੇ ਆ ਉਹ 2019 ਤੋਂ ਪਹਿਲਾਂ ਬੀਜੇਪੀ ਦੇ ਖਿਲਾਫ ਮੋਰਚਾ ਖੋਲ੍ਹਣ ਦੇ ਲਈ ਹੋ ਸਕਦੇ ਇਕੱਠੇ ਕਾਂਗਰਸ ਦੇ ਨਾਲ? ਬਈ ਹੋ ਸਕਦੇ ਨੇ, ਗੱਲਾਂ ਪਤਾ ਤਾਂ ਚੱਲਦੀ ਨਹੀਂ ਰਹਿੰਦੀਆਂ, ਹੋ ਸਕਦੇ ਨੇ ਕੋਈ ਉਹ ਨਹੀਂ। ਜੇਕਰ ਹੁੰਦੇ ਨੇ ਤਾਂ ਕੀ ਇਹਦੇ ਨਤੀਜੇ ਨਿਕਲਦੇ ਨੇ, ਸਾਰਥਕ ਹੋਣਗੇ ਜਾਂ ਫਿਰ? ਸਾਰਥਕ ਹੀ ਹੋਣਗੇ, ਵਧੀਆ ਗੱਲਾਂ ਜਮਾਂ ਜੀ, ਲੋਕਾਂ ਦੇ ਕੰਮ ਹੋਣਗੇ, ਲੋਕ ਜਿਹੜੇ ਭਾਈ ਦਲੱਕਾ ਵੱਡੂਡੀ ਭੱਜੇ ਫਿਰਦੇ ਨੇ ਇਕੱਠੇ ਹੋਣਗੇ, ਲੋਕਾਂ ਦੇ ਕੰਮ ਹੋਣਗੇ। ਦਿੱਲੀ ਵਿੱਚ ਤਾਂ ਅਸੀਂ ਮੰਨ ਸਕਦੇ ਹਾਂ ਕਿ ਕੇਜਰੀਵਾਲ ਬਨਾਮ ਰਾਹੁਲ ਗਾਂਧੀ ਦੀ ਜੰਗ ਇੰਨੀ ਨਹੀਂ ਹੈ, ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਹਰ ਵਾਰ ਸੁਖਪਾਲ ਖਹਿਰਾ ਦੇ ਮੂੰਹੋਂ ਵਾਰ ਹੁੰਦਾ ਹੈ ਕੈਪਟਨ ਅਤੇ ਕਾਂਗਰਸ ਦੇ ਉੱਪਰ। ਭਗਵੰਤ ਮਾਨ ਉੱਥੇ ਲੋਕ ਸਭਾ ਦੇ ਵਿੱਚ ਮੁੱਦੇ ਚੱਕ ਰਹੇ ਨੇ ਜਾ ਕੇ, ਉਹ ਵੀ ਜਿਹੜਾ ਹੈ ਬੀਜੇਪੀ 'ਤੇ ਵਾਰ ਕਰ ਰਹੇ ਨੇ, ਕਾਂਗਰਸ 'ਤੇ ਵਾਰ ਕਰ ਰਹੇ ਨੇ, ਸੋ ਕੀ ਲੱਗਦਾ ਕਿ ਇਹ ਵਿਰੋਧੀ ਇੱਥੇ ਕੱਟੜ ਦੁਸ਼ਮਣ ਬਣੇ ਹੋਏ ਨੇ ਪੰਜਾਬ ਦੇ ਵਿੱਚ, ਤਾਂ ਬੀਜੇਪੀ ਨੂੰ ਹਰਾਉਣ ਦੇ ਲਈ ਇਹ ਦੁਸ਼ਮਣ ਦੋਸਤ ਬਣਨਗੇ? ਬਣਨਾ ਪਊ, ਜੇ ਨਹੀਂ ਬਣਨਗੇ ਫਿਰ ਡੋਡੀ ਇਹਨਾਂ ਕੋਲ ਕੀ ਆ ਲੈਣ ਦੇਣ ਨੂੰ, ਲੜੀ ਜਾਣ। ਜੇ ਬਣ ਜਾਣਗੇ ਤਾਂ ਪਬਲਿਕ ਦਾ ਕੋਈ ਬਣ ਜੂ, ਪੰਜਾਬ ਦਾ ਕੋਈ ਸਮਰ ਜੂਗਾ, ਨਹੀਂ ਬਣਨਗੇ ਤਾਂ ਇਹ ਮਰਜ਼ੀ ਹੈ, ਬੀਜੇਪੀ ਤਾਂ ਬੈਠੀ ਆ, ਫਿਰ ਇਹ ਦੁਫਾੜ ਕਰਕੇ ਫਿਰ ਫਾਇਦਾ ਉਠਾ ਜਾਣਗੇ ਉਹ। ਇੱਕ ਮੰਚ 'ਤੇ ਇਕੱਠੇ ਹੋਣ ਦਾ ਸੱਦਾ ਦਿੱਤਾ ਗਿਆ ਸਾਰਿਆਂ ਨੂੰ ਮੋਦੀ ਨੂੰ ਹਰਾਉਣ ਦੇ ਲਈ, ਕਿ ਬੀਜੇਪੀ ਨੂੰ ਜੇ ਕਿਨਾਰਾ ਕਰਨਾ ਤਾਂ ਸਾਰੇ ਵਿਰੋਧੀਆਂ ਨੂੰ ਆਉਣਾ ਹੀ ਪਵੇਗਾ। ਹੋਣਾ ਪਊਗਾ, ਸਾਰਿਆਂ ਨੂੰ ਹੋਣਾ ਪਊਗਾ, ਜੇ ਨਹੀਂ ਹੋਣਗੇ ਤਾਂ ਫਿਰ ਮੁਸ਼ਕਿਲ ਆ। ਮੇਰਾ ਖਿਆਲ ਤਾਂ ਬਈ ਸਾਰੀਆਂ ਪਾਰਟੀਆਂ ਲੋਸ ਜਾਣਗੀਆਂ, ਜੇ ਕੋਈ ਗੱਠਜੋੜ ਬਣੂ ਤਾਂ ਡਿੱਗੂ, ਇਹ ਮੋਦੀ ਡਿੱਗਣ ਵਾਲਾ ਨਹੀਂ ਹੈਗਾ ਐਸ ਗਾਲਾ। ਹਾਂ, ਕਿਉਂਕਿ ਮੈਜੋਰਿਟੀ ਜਿਹੜੀ ਆ ਬੀਜੇਪੀ ਦੇ ਕੋਲ ਇਸ ਵੇਲੇ ਕਾਫੀ, ਹੁਣ ਨਹੀਂ ਕਰ ਗਿਆ ਉਹ, ਉੱਥੇ ਦਿਖਾ ਗਿਆ ਬਹੁਤ ਸਮਤੀ। ਹੁਣ ਕਿੰਨੀਆਂ ਦੂਜੇ ਖੇਤਰੀ ਪਾਰਟੀਆਂ ਤੇ ਉਹ ਵੀ ਉਹਨੂੰ ਸਮਰਥਨ ਕਰ ਗਈਆਂ ਵਿੱਚ ਵਿੱਚ, ਇਹ ਨਹੀਂ ਨਾ ਭਾਵੇਂ ਮੋਦੀ ਨੂੰ ਵੀਕ ਨਾ ਸਮਝੋ, ਵੀ ਕਮਜ਼ੋਰ ਆ ਉਹ ਤਾਂ ਹੁਣ ਸਾਰਿਆਂ ਨੂੰ ਉੱਠਣਾ ਪਊਗਾ, ਤਖਤਾ ਹਿਲਾਉਣ ਦੇ ਵਾਸਤੇ ਸਾਰਿਆਂ ਨੂੰ ਆਉਣਾ ਪਵੇਗਾ, ਬੇਸ਼ੱਕ ਸਾਰੇ ਵਿਰੋਧੀ ਸੀ। ਹਾਂ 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 ਆਉਣਾ ਪਊਗਾ। ਸੋ ਬਿਲਕੁਲ ਜੀ, ਇਹ ਪੰਜਾਬ ਦੇ ਲੋਕ ਨੇ ਜਿਨ੍ਹਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਜਿਹੜਾ ਬੀਜੇਪੀ ਨੂੰ ਹਰਾਉਣ ਦੇ ਵਾਸਤੇ ਵਿਰੋਧੀ ਜਿਹੜੇ ਸਾਰਿਆਂ ਦੇ ਉੱਪਰ ਵਾਰ ਕਰ ਰਹੇ ਨੇ, ਬੇਸ਼ੱਕ ਉਹ ਇੱਕ ਦੂਜੇ ਦੇ ਦੁਸ਼ਮਣ ਬਣੇ ਹੋਏ ਨੇ, ਉਹਨਾਂ ਨੂੰ ਇੱਕ ਮੰਚ 'ਤੇ ਇਕੱਠੇ ਆਉਣਾ ਹੀ ਪਵੇਗਾ, ਤਾਂ ਹੀ ਜਿਹੜਾ ਹੈ ਮੋਦੀ ਦਾ ਜਿਹੜਾ ਤਖਤਾ ਹੈ ਉਹਨੂੰ ਪਲਟਾ ਸਕਦੇ ਨੇ। ਕੀ ਨਾਮ ਹੈ? ਮੇਰਾ ਨਾਮ ਸੁਖਦੇਵ ਕੁਮਾਰ ਬਾਬਾ ਹੈ। ਸੁਖਦੇਵ ਕੁਮਾਰ, ਕੀ ਲੱਗਦਾ ਹੈ ਕਿ ਬੀਜੇਪੀ ਨੂੰ ਹਰਾਉਣ ਦੇ ਲਈ ਸਾਰੀਆਂ ਪਾਰਟੀਆਂ ਦਾ ਇਕੱਠੇ ਹੋਣਾ ਕਿੰਨੇ ਹੱਦ ਤੱਕ ਸਹੀ ਹੈ? ਪਰ ਮੈਂ ਕਹਿੰਦਾ ਕਿ ਬੀਜੇਪੀ ਨੂੰ ਹਰਾਉਣਾ ਸਭ ਦਾ ਪਾਰਟੀ ਦੇ ਹੱਦ ਤੱਕ ਗਲਤ ਹੈ, ਕਿਉਂਕਿ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੀ ਸਰਕਾਰਾਂ ਪੰਜਾਬ 'ਚ ਬੈਠੀਆਂ ਜਾਂ ਅੱਜ ਤੱਕ ਦੇ ਪਿਛਲੇ 20 ਸਾਲਾਂ 'ਚ ਆਈਆਂ ਨੇ, ਜਿਹੜੀ ਕੰਪੈਸ਼ਨੇਟ ਅਪਾਇੰਟਮੈਂਟਸ ਇਹਨਾਂ ਨੇ ਰੱਖੀਆਂ ਹੋਈਆਂ, ਰੂਲਸ ਬਣਾਏ ਹੋਏ ਨੇ, ਉਹ ਅੱਜ ਤੱਕ ਦੇਖਿਆ ਜਾਵੇ ਕਿੰਨੇ ਲੋਕਾਂ ਨੂੰ ਕੰਪੈਸ਼ਨੇਟ ਅਪਾਇੰਟਮੈਂਟਸ ਮਿਲੀਆਂ ਹੋਈਆਂ, ਜਾ ਕੇ ਦੇਖੋ ਲੋਕ 10-10 ਸਾਲਾਂ ਤੋਂ ਅੱਜ ਵੀ ਵੇਟਿੰਗ 'ਚ ਬੈਠੇ ਨੇ, ਅਤੇ ਉਹਨਾਂ ਨੂੰ ਡਿਪਾਰਟਮੈਂਟ ਜਾਣ ਤੋਂ ਇਹ ਕਹਿ ਦਿੱਤਾ ਜਾਏ ਕਿ ਉਹਨਾਂ ਦਾ ਨੰਬਰ ਹਾਲੇ ਲਿਸਟ ਵਿੱਚ ਹੈ, ਪਰ ਉਹ ਨੰਬਰ ਉਹਨਾਂ ਦੇ ਮਰਨ ਤੋਂ ਬਾਅਦ ਆਏਗਾ ਜਾਂ ਜਿਉਂਦੇ ਜੋ ਆਏਗਾ, ਇਸ ਗੱਲ ਦਾ ਕੋਈ ਫੈਸਲਾ ਨਹੀਂ ਹੈ। ਔਰ ਪਿਛਲੇ 8 ਸਾਲ ਤੋਂ ਮੈਂ ਖੁਦ ਇਸ ਚੀਜ਼ ਲਈ ਵੇਟ ਕਰ ਰਿਹਾ, ਜਿੱਥੇ ਜਾਈਦਾ ਹਾਂਜੀ ਤੁਹਾਡਾ ਨੰਬਰ ਲਾਈਨ 'ਚ ਹੈ, ਔਰ ਮੈਂ ਤਾਂ ਕਿ ਤੁਸੀਂ ਜੇ ਹਰ ਡਿਪਾਰਟਮੈਂਟ 'ਚ ਵੈਰੀਫਾਈ ਕਰੋ ਤੁਹਾਨੂੰ ਹਰ ਡਿਪਾਰਟਮੈਂਟ 100 ਦੀ ਮਿਲਣਗੇ, ਜਿਹੜੇ ਕਿ ਵਿਚਾਰੇ ਇਸ ਲਿਸਟ ਵਿੱਚ ਬੈਠੇ ਕਿ ਉਹਨਾਂ ਦੇ ਬਾਪ ਦੀ ਨੌਕਰੀ ਉਹਨਾਂ ਨੂੰ ਮਿਲੇਗੀ। ਪਰ ਜੇ ਸਰਕਾਰ ਨੇ ਨੌਕਰੀ ਦੇਣੀ ਹੀ ਨਹੀਂ ਹੈ, ਚਾਹੇ ਉਹ ਕਾਂਗਰਸ ਹੈ ਜਾਂ ਬੀਜੇਪੀ ਹੈ ਅਕਾਲੀ ਕੋਈ ਵੀ ਹੈ, ਜੇ ਤੁਸੀਂ ਨੌਕਰੀ ਦੇਣੀ ਹੀ ਨਹੀਂ ਹੈ, ਤੁਸੀਂ ਇਹ ਰੂਲਸ ਬਣਾਏ ਕਿਉਂ ਨੇ, ਇਹਨਾਂ ਨੂੰ ਡਿਮੋਲਿਸ਼ ਕਰੋ। ਤੁਸੀਂ ਆਦਮੀ ਨੂੰ ਉਹਦੇ ਘਰ 'ਚੋਂ ਕੋਈ ਮੇਰੇ ਨਾਲ ਜਿਹੜਾ ਐਪਲੀਕੈਂਟ ਹੈ ਉਹਨੂੰ ਕਹੋ ਠੀਕ ਹੈ ਜੀ ਸਾਡੇ ਤੋਂ ਇੰਨੇ ਪੈਸੇ ਲਓ, ਸਾਨੂੰ ਓਬਜੈਕਸ਼ਨ ਐਫੀਡੇਟ ਦਿਓ, ਜੋਬ ਕਲੇਮ ਨਹੀਂ ਕਰਨੀ। ਬੰਦਾ ਇੱਕ ਪਾਸੇ ਤਾਂ ਹੋ ਸਕਦਾ ਘੱਟੋ ਘੱਟ,
कोई एक नज़र दिखा दो मैं कोई तुम किसी भी हल्के चो पंजाब चो या चंडीगढ़ चो दिल्ली चो कितो जिन्हों मर्जी चक लो कोई एक दिखा दो कि तुम आम आदमी जाके मिलो तुम वो दस कि उस दिन की बीतती है। बहुत शुक्रिया। सो बिल्कुल जी गल जिते सियासत की चल रही थी उत्थे ही जरा दर्द भी झलक आया उन्होंने लोगों का जेड़े वांझे ने बिल्कुल जिन्होंने अनदेखी के शिकार हुए हैं सरकारें की चाहे कोई भी वो सूबे की सरकार हो या फिर केंद्र दरकार हो। सो कुल मिला के जेकर लोगों के प्रतिक्रम की गल की जाए तो लोगों का ज़्यादातर यही कहना है कि हालात जिस तरह के बने हुए ने उस हिसाब तो लगता है कि बीजेपी हराने के लिए इकट्ठे हो सकते हैं विरोधी धिर आम आदमी पार्टी जी है कांग्रेस का हथ फट सकती है। पर सवाल वड्डा यही है कि कैप्टन अमरिंदर सिंह जिहड़े आ ओ इत्थे सुखपाल खैरे हुणां दे नाल हाथ मिलाउणगे। उत्थे केजरीवाल की जेकर गल की जाए तो राहुल गांधी दे नाल जेकर ओह हाथ मिलते हैं तो हाईकमान के हुक्मां नूं पंजाब जिहड़ी आ ओह पंजाब की दोवें लीडरशिप चाहे कांग्रेस की गल करिए या आम आदमी पार्टी की हाईकमान के हुक्मां नूं मंनदे आ फिर इह गठजोड़ हुंदा है या समझौता हुंदा है तो नतीजे की निकलते हैं इन्हां जिहड़े विरोधी एक मंच ते इकट्ठे होण तों बाद भी बीजेपी का तख्ता पलट कर पाउंदे ने सत्ता तों बाहर कर पाउंदे ने या नहीं इह फिलहाल जिहड़ा है आउण वाला समां ही दसेगा।